श्लोक जह साधु गोविंद भजन कीर्तन नानक नीत ना हो ना तू नह छुटे निकट न जाइयो दूत। जिथे साधु गोविंद भजन और गोविंद का भजन हो गोविंद ना जुड़िया हो भजन का मतलब है गोविंद ना जुड़न की प्रक्रिया समझाई जाती हो गोविंद ना किवें जुड़ना है ये जी थ्यूरी है विधि है ये समझाई जाती हो समझी जाती हो कीर्तन नानक नीत और उस्तुति होर्ति होर्ति की होर्ति हो जिन्हें सृष्टि साजी है बनाई है वो जस हो जिदे हुक्म ना सृष्टि चल रही है वो कीर्ति हो मतलब है किरत की कीर्ति ना होते की कीर्ति होते की कीर्ति हो जड़ा कीर्ति दे योग है उसे कीर्ति हो ना हो ना तू नह छुटा है निकट ना जाइयो दूत ना हो उते हो में नहीं होंगी ना तू उते तू भी नहीं रहता जिते तू उते मैं भी है नह छुटी जिते तू उते मैं है संतोख दे तू और मैं दोए ने संतोख तक तू और मैं दोए ने शब्द विच जा सुत समाज नहीं है तू दोए मैं दोए नहीं रहते उते ना संत रहा ना सेवक रहा शब्द विच समा गया जा ना हो ना तू ना मैं रहना ना तै रहना ना छुटे ही निकट ना जाए तू किनू कहते है हों लगता मैं नहीं लगता है हों जब बोलता तो चित बोलता क्या सी ना हाँ आया दूरों चल के मैं तक्की तो सुना तू मन वास्ते है बोलता गुर सतगुर बोलता मन नू कह ना तैं रहना ना मैं रहना असल च मन नू कह तैं मन वास्ते तू है जे मन जे तू चित वास्ते मन लिए थे फिर तो मन की बनी होगी बंदे लेवल ते बनी होगी गुरबाणी है ना गुर का वजन है ना जे गुर तू कहिंदा किनू कहिंदा या तो मन नूं कहिंदा या परमेश्वर नूं कहिंदा फिर होर तो कोई नहीं परमेश्वर नूं तो कह नहीं सकता मन नूं कह सकता ना हो जे मन बोलता तां कहिंदा ना मैं सब लगी गल दी जे मन बोलता तां मैं कहिंदा जे चित बोलूगा हों कहूगा हों आया दूरों मैं तक्की तो सुनना जी सुनाई मैंने तकी है शरीर दे धारी होके तकी है तो एको सुनाई दे सुनाई तो मन ने तकी है ना क्षण तो मैं आया बस मैं सी क्षण नहीं सी आती ना हो ना तू नह छुटी निकट ना जाइयो दूत नह छुटा ये सारा ना हो ना तू नह छुटी निकट ना जाइयो दूत उदों जिहड़ा भरम है भरम नहीं नेड़े आउंदा सब कुछ छुट जांदा है उदों उदों छुट जांदा वह नहीं अर्थ कर सकते असीं जिहड़े वह करदे ने दूत नूं कह दूत नूं दूत जमका दूत तां भरम है भरम चेतन नहीं हुंदा जड़ हुंदा जड़ नूं संबोधन नहीं किया जा सकता कुछ भी उन्हां ने इमेजिनरी अर्थ किए हैं हिंदू मत वाले अर्थ हो जाणगे हाँ ਬਾਣੀ ਸਾਰੀ ਮਨ ਨੂੰ ਸੰਬੋਧਨ ਦੂਤ ਨਹੀਂ ਨੇੜੇ ਆਉਂਦਾ ਉਦੋਂ ਫਿਰ ਨਿਕਟ ਨਾ ਜਾਈਏ ਦੂਤ ਪਰਮ ਨਹੀਂ ਨੇੜੇ ਆਉਂਦਾ ਹੁੰਦਾ ਜੇ ਸੁਰਤ ਸ਼ਬਦ ਨਾਲ ਜੁੜੀ ਹੋਵੇ ਪਰਮ ਉੱਥੇ ਕਿੱਥੇ ਆਊਗਾ ਜੇ ਤਾਂ ਸੂਰਜ ਹੁੰਦਾ ਉੱਥੇ ਹਨੇਰਾ ਨਹੀਂ ਹੁੰਦਾ ਕਹਿੰਦੇ ਪਰਮ ਦਾ ਉੱਥੇ ਖਤਰਾ ਹੀ ਨਹੀਂ ਕੋਈ ਹੈਗਾ ਪਰਮ ਤੋਂ ਉੱਥੇ ਚੌਕਸ ਰਹਿਣ ਦੀ ਲੋੜ ਨਹੀਂ ਹੈ ਨੇੜੇ ਜਾਂਦਾ ਨਿਕਟ ਨਾ ਜਾਈਏ ਉਹ ਦੂਤ ਇੱਥੇ ਇਹ ਹੈ ਵੀ ਦੋਹਾਂ ਦੀ ਹਸਤੀ ਮਿਟ ਜਾਂਦੀ ਹੈ ਜਿਹੜਾ ਹਰਦੀ ਪੀਰੀ ਚੂਨਾ ਉਜਲ ਪਾਏ ਹੈ ਨਾ
ਦੋਨੋਂ ਵਰਣ ਗਵਾਏ ਹਾਂ ਔਰ ਮੈਂ ਤੇ ਦੋਨਾਂ ਦੇ ਵਰਣ ਖਤਮ ਹੋ ਜਾਂਦੇ ਨੇ। ਪਹਿਲਾਂ ਮੈਂ ਦੀ ਗੱਲ ਕੀਤੀ ਹੈ ਨਾ, ਪਹਿਲਾਂ ਮੈਂ ਦੀ ਗੱਲ ਕੀਤੀ ਹੈ, ਹੁਣ ਹਾਂ ਦੀ ਗੱਲ ਕੀਤੀ ਹੈ। ਹਾਂ ਜਿਹੜਾ ਹੈ ਅਸਲ ਦੇ ਵਿੱਚ ਜਿਹੜਾ ਮੈਂ ਹੁੰਦੀ ਹੈ ਨਾ, ਮੈਂ ਹੰਕਾਰ ਹੈ, ਹੋਰ ਕਿਸਮ ਦਾ ਹੰਕਾਰ ਹੈ ਹਾਂ ਮੈਂ। ਹਾਂ ਔਰ ਮੈਂ ਦੋ ਚੀਜ਼ਾਂ ਨੇ, ਹਾਂ ਮੈਂ ਦੋ ਚੀਜ਼ਾਂ ਨੇ, ਹਾਂ ਅਤੇ ਮੈਂ। ਹਾਂ ਉਹ ਹੰਕਾਰ ਹੈ ਜਿਹਦੇ ਵਾਸਤੇ ਦੂਆ ਜਿਹਨੂੰ ਭਰਮ ਕਹਿੰਦੇ ਹਾਂ ਅਸੀਂ, ਸਿਰਫ ਭਰਮੇ ਭੁੱਲਾ ਉਹਨੂੰ ਹਾਂ ਕਹਿੰਦੇ ਹਾਂ। ਉਹ ਹੁੰਦੀ ਹੈ, ਉਹ ਕਿਹਨੂੰ ਹੁੰਦੀ ਹੈ, ਉਹ ਹੰਸ ਨੂੰ ਹੈ, ਹਾਂ ਮੈਂ ਮੰਨੂ ਹਾਂ ਸਾਰੀਆਂ ਜੂਨਾਂ ਉਹ ਆਇਆ ਚੱਲ ਕੇ। ਹੁਣ ਮੈਂ ਤੱਕੀ ਤਾਂ ਉਹ ਸੜਨਾ ਜੀ, ਹੁਣ ਮਨ ਕਰਕੇ ਸੜਨਾ ਤੱਕੀ ਹੈ, ਸੜਨ ਤੱਕੀ ਹੈ। ਮੈਂ ਸਰੀਰ ਦੇ ਨਾਲ ਹੈ, ਮੈਂ ਦੇਹਧਾਰੀ ਹੈ, ਹਾਂ ਦੇਹਧਾਰੀ ਨਹੀਂ ਹੁੰਦਾ, ਹਾਂ ਦੇਹਧਾਰੀ ਨਹੀਂ ਹੁੰਦਾ, ਬਸ ਹਾਂ ਔਰ ਮੈਂ ਦੋਵੇਂ ਨਹੀਂ ਰਹੇ, ਹਾਂ ਔਰ ਮੈਂ ਦੋਵੇਂ ਨਹੀਂ ਰਹਿਣੀਆਂ। ਮੈਂ ਤਾਂ ਪਹਿਲਾਂ ਮਰ ਗਈ, ਹਾਂ ਵੀ ਮਰਨੀ ਹੈ ਨਾ ਹੁਣ, ਨਾ ਹਾਂ ਨਾ ਤੂੰ ਨਹਿ ਛੁੱਟੇ ਹੈ ਨਾ ਜਾਈਓ ਦੂਰ ਤੋਂ, ਨਾ ਤੂੰ ਮੈਨੂੰ ਤੂੰ ਕਿਹਾ, ਹਾਂ ਮੈਨੂੰ ਤੂੰ ਕਿਹਾ, ਮਨ ਨੂੰ ਕਿਹਾ ਤੈਂ ਵੀ ਨਹੀਂ ਰਹਿਣਾ, ਇੱਕ ਹੋ ਗਿਆ ਨਾ, ਇੱਕ ਹੋਏ ਤਾਂ ਜਾ ਉੱਗੂਗਾ ਦੋਏ ਰਹਿਣਗੇ। ਇੱਕ ਤਾਂ ਹੋ ਗਿਆ ਦਾਲ ਤੋਂ, ਹੁਣ ਦਾਲ ਦੇ ਦੋਏ ਪਾਸੇ ਜਿਹੜੇ ਨੇ ਇੱਕ ਹੋ ਗਏ, ਜਾਂ ਉੱਗੂਗਾ ਫਿਰ ਬੂਟਾ ਬਣੂਗਾ, ਫਿਰ ਨਾ ਹਾਂ ਰਹਿਣਾ ਨਾ ਤੂੰ ਰਹਿਣਾ, ਫਿਰ ਤਾਂ ਪੇੜ ਬਣ ਜਾਣਾ, ਉਹ ਦੋਏ ਪੇੜ 'ਚ ਸਮਾ ਜਾਣੇ ਨੇ, ਇੱਕ ਹੋ ਜਾਣਾ, ਇੱਕ ਜਦ ਹੋਊਗਾ ਸੱਚ ਜਦ ਪਰਮਾਨੈਂਟ, ਇੱਕ ਤਾਂ ਹੋਊਗਾ ਰੂਪ ਤਾਂ ਬਦਲੂਗਾ ਪੇੜ 'ਚ ਸਮਾਊਗਾ, ਫਿਰ ਜਨਮ ਪਦਾਰਥ ਹੈ ਤਾਂ ਮਿਲਿਆ ਜਨਮ ਪਦਾਰਥ, ਉਹ ਬੀਜ ਹੈ ਅਜੋ ਇੱਕ ਵੀ, ਬੀਜੋ ਸੂਝੇ ਉਹਨੂੰ ਤਾਂ ਸੋਝੀ ਨਹੀਂ ਹੁੰਦੀ ਬੀਜ ਨੂੰ ਤਾਂ। ਜਦ ਬਿਰਸ਼ਰੂਪ ਬਣਨਾ ਹੈ ਫਿਰ ਤਰਵਰ ਰੂਪੀ ਰਾਮ ਹੈ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣ, ਫਿਰ ਨਾ ਹੋ ਰਿਹਾ ਨਾ ਮੈਂ ਰਿਹਾ, ਫਿਰ ਕੀ ਬਣ ਗਿਆ, ਫਿਰ ਬਣ ਗਿਆ ਰਾਮ। ਨਾ ਹਾਂ ਨਾ ਤੂੰ ਨਾ ਛੁੱਟੇ ਹੀ ਨਿਕਟ ਨਾ ਜਾਈਓ ਦੂਤ, ਹਾਂ ਫਿਰ ਦੂਤ ਦਾ ਕੰਮ ਨਹੀਂ ਹੈਗਾ, ਫਿਰ ਉੱਥੇ ਜਮ ਤਾਂ ਸੰਸਾਰ 'ਚ ਹੈ, ਜਮ ਤਾਂ ਸੰਸਾਰ 'ਚ ਹੈ, ਸੂਰਜ ਕੋਲ ਹਨੇਰਾ ਹੁੰਦਾ ਹੁੰਦਾ, ਹਨੇਰਾ ਤਾਂ ਪਹਿਲਾਂ ਹੀ ਖਤਮ ਹੋ ਗਿਆ, ਹਨੇਰਾ ਤਾਂ ਪਹਿਲਾਂ ਹੀ ਖਤਮ ਹੋ ਗਿਆ, ਫਿਰ ਕਹਿੰਦੇ ਦੁਬਾਰਾ ਭਰਮ ਪੈਣ ਦੀ ਗੁੰਜਾਇਸ਼ ਨਹੀਂ ਹੁੰਦੀ। ਉੱਥੇ ਕਾਕਾ ਕਿਰਨ ਕਮਲ ਮੈਂ ਪਾਵੈ ਸਸੀ ਵਿਕਾਸ ਸੰਪਟ ਨਹੀਂ ਆਵੇ, ਪਹਿਲਾਂ ਹੀ ਨਹੀਂ ਹੁੰਦਾ ਹਨੇਰਾ ਤਾਂ ਪੌੜੀ। ਜਦੋਂ ਇੱਕ ਹੁਣ ਅਸਲ 'ਚ ਇੱਕ ਜਦ ਹੋਇਆ, ਜਦ ਬਿਰਛ ਬਣਿਆ, ਬੀਜ ਵਿੱਚ ਇੱਕ ਜ਼ਰੂਰ ਹੋਇਆ ਪਰ ਇੱਕ ਵੀ ਹੈ ਦੋ ਵੀ ਨੇ ਬੀਜ ਵਿੱਚ, ਦਾਲ ਫਿਰ ਹੋਜੂ, ਦਾਲ ਬੀਜ 'ਚੋਂ ਹੀ ਹੁੰਦੀ ਹੁੰਦੀ ਹੈ ਨਾ, ਜਿੰਨਾ ਚਿਰ ਬੀਜ ਆ ਉਨਾ ਚਿਰ ਦਾਲ ਦਾ ਖਤਰਾ ਹੋਣਾ, ਜਿੰਨਾ ਚਿਰ ਬੀਜ ਆ ਉਨਾ ਚਿਰ ਜਨਮ ਮਰਨਾ, ਇਹਨੂੰ ਉਨਾ ਚਿਰ ਅੱਧਾ ਸਮਾਉਣਾ ਉਹਨੇ, ਜਿੰਨਾ ਚਿਰ ਬੀਜ ਆ ਉਨਾ ਚਿਰ ਜਨਮ ਮਰਨਾ, ਜਿੱਦਣ ਬਿਰਛ ਬਣ ਗਿਆ ਜਨਮ ਮਰਨ ਤਾਂ ਕੱਟ ਹੋਣਾ, ਫਿਰ ਅਸਲ 'ਚ ਕੌਣ ਹੈ, ਜਿੰਨਾ ਚਿਰ ਚਾਹੇ ਸਾਬਤ ਹੈ ਬੀਜ ਹੈ ਜਨਮ ਮਰਨ ਹੈ, ਸਾਬਤ ਤਾਂ ਹੈ ਪਰ ਪੂਰਾ ਨਹੀਂ ਹੈ, ਕਮੀ ਹੈ, ਬੀਜ ਤਾਂ ਛੋਟਾ ਜਿਹਾ ਵੀ ਹੁੰਦਾ ਜੰਮਣ ਦੇ ਕਾਬਲ ਨਹੀਂ ਹੁੰਦਾ, ਆਕਾਰ ਨਹੀਂ ਪੂਰਾ ਬਣਿਆ।